वेलकम बैक टू न्यूज टीवी 84 ब्रेक तो बस आना जुड़ चुके हैं सरदार सतपाल सिंह पुरेवाल अ मीडिया पर्सनैलिटी फ्रॉम सियाटल जी वीर जी वाहेगुरु जी का खालसा वाहेगुरु जी की फतेह मेरे वालों भी आप जी नूं ते टीवी 84 दे सारे दर्शकों नूं सत श्री अकाल नमस्कार ते आदाब अर्जे वाहेगुरु जी का खालसा वाहेगुरु जी की फतेह भी नाल ही कह देने आपां जी जी ते वीर जी जिस तरह हां जी आस करदे हां कि प्रवान करनगे जी बिल्कुल वीर जी 29 अप्रैल नूं खालिस्तान ऐलान दिवस दी 28वीं वरेगंढ सीगी अज तुसी सिख कौम नूं सब तो पहला इस मौके की कहना चाहोगे सब तो पहला तो जी मैं लख लख प्रणाम करदा उन्हां शहीदां नूं जी जिन्हां ने अपना बलिदान दे के इहदी नींह नूं होर पक्कियां कीता है ते ओदों बाद थोड़ी जी गल सिक्कम नाल भी करन वाली हैगी है जी कि कई बार असीं उदास हो जांदे आ कि पता नहीं हुण कदों बनेगा किवें बनेगा हां जी मैं दो हवाले इत्थे देना असीं अपणियां अखां नाल जर्मन दी दीवार भी टुटती वेखी है जी असीं रशिया वर्गा एडा स्ट्रांग देश भी टुटदा वेख्या होर भी मसालां काफी ने जी पर चलो आपां गल अपने मुल्क दी ही करनी अपने देश दी ही करनी है ते जदों हालांकि उत्थे सारे हिंदू ही सन जी बंबे दे विच जदों बाल ठाकरे राज ठाकरे वगैरह ने खप पाई है ते उत्तरी भारती कह के उन्हां नूं उत्थों कढ़िया ते बड़ी मुश्किल सरकार ने काबू पाया हालांकि होर बहुत सारियां स्टेटां विच भी लगातार लड़ाइयां संघर्ष जारी ने पर मैं हवाला देण लगा उन्हां दा इस करके तां कि साडे कई वीर जिहड़े हौसला छड्ड जांदे ने उन्हां नूं पता है कि किसे समय भी इह माहौल बन सकदा है हां जी फिर बस तो तीसरे नंबर ते आ के ताजी घटना दी गल करांगे जी ते ओह जदों कढ़न लगे उत्थां नूं कि खास तौर ते बिहार दे वासी सन है ते ओह वी हिंदू सन ते ओह वी हिंदू सन पर उन्हां ने देखो जिन्नी धक्काशाही कीती ओह असीं साडे बहुत सारे दर्शक जिहड़े जाणदे ने इस गल बारे पर कई वारी बंदा ध्यान नहीं कर दिंदा गल्लां नूं जी ते दूजा हवाला मैं दिआंगा कि कुछ ही समां होया हले इह गल वखरी है कि एजेंसियां ते सरकारी ताकतां जदों तुहाडे कोल हुंदियां ने ते तुसीं रोल दिंदे हो ते कश्मीर दे विच 10-10 सालां दे स्कूल पढ़दिआं बच्चिआं ने वी पत्थर चुकदे सन अजे बहुत ज्यादा समां इस गल नूं होया पर फिर ओह जदों ज्यादा गल वध गई ते फिर ओह जी बठालो कमीशन वेखो तुसीं जाणो तुसीं कारण लभीए ਉਹ ਕਰਦਿਆਂ ਕਰਾਉਂਦਿਆਂ ਉਹਨੂੰ ਪਤਾ ਹੈ ਕਿ ਮਸਲਿਆਂ ਨੂੰ ਕਿਵੇਂ ਠੰਡਾ ਪਾਉਣਾ ਜੀ ਤੇ ਉਹ ਸਾਰੀ ਗੱਲਬਾਤ ਉਹਨਾਂ ਨੇ ਠੰਡੀ ਪਾਤੀ ਤੇ ਇਹ ਹਾਲਾਤ ਕਦੇ ਵੀ ਬਣ ਸਕਦੇ ਨੇ ਅੱਜ ਦੀ ਜੇ ਗੱਲ ਕਰ ਲਈਏ ਤੇ ਅੱਜ ਵੀ ਵੇਲੋ ਹੋਈ ਹੈ ਜੀ ਮੈਂ ਥੋੜਾ ਜਿਹਾ ਹਵਾਲਾ ਫੇਸਬੁੱਕ ਤੇ ਅੱਜ ਕੱਲ ਬਹੁਤ ਸਹਾਈ ਹੋ ਰਿਹਾ ਕਈਆਂ ਗੱਲਾਂ ਨੂੰ ਚਲੋ ਕਈ ਦੁਰਉਪਯੋਗ ਵੀ ਕਰ ਰਹੇ ਨੇ ਜੀ ਪਰ ਕਾਫੀ ਗੱਲਾਂ ਨੂੰ ਸਹਾਈ ਹੋਣ ਡਿਆ ਅੱਗੇ ਜਿਹੜਾ ਸਰਕਾਰਾਂ ਨੇ ਇਸ ਸੰਘਰਸ਼ ਮੈਂ ਇਹਨੂੰ ਇਸ ਮਿਸ਼ਨ ਨੂੰ ਇਸ ਕਰਕੇ ਲਗਾ ਛੱਡਣ ਵੀ ਹੌਸਲਾ ਨਹੀਂ ਛੱਡਣ ਦੀ ਲੋੜ ਅੱਗੇ ਸਾਰਾ ਕੁਛ ਸਾਰਾ ਮੀਡੀਆ ਪ੍ਰੋਪਰ ਉਹਨਾਂ ਦੇ ਹੱਥ ਸੀ ਉਹ ਜਿਸ ਤਰ੍ਹਾਂ ਨਾਲ ਵੀ ਆਪਣਾ ਤਿਲ ਲਾ ਕੇ ਜੀ ਆਪਣਾ ਹਰ ਹਰਬਾ ਵਰਤ ਕੇ ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਸਨ ਅਸਲੀਅਤ ਸਾਹਮਣੇ ਨਹੀਂ ਸਨ ਆਉਣ ਦਿੰਦੇ ਪਰ ਹੁਣ ਮੀਡੀਆ ਸਾਡੇ ਵੀ ਹੱਥ ਹੈ ਉਹਨਾਂ ਦੀ ਪੇਸ਼ ਨਹੀਂ ਜਾਂਦੀ ਹੁਣ ਅਸਲੀਅਤ ਲੋਕਾਂ ਤੱਕ ਪਹੁੰਚਦੀ ਹੈ ਜਿਹੜੀ ਕਿ ਇੱਕ ਵੱਡੀ ਕਾਮਯਾਬੀ ਵਰਨ ਮਤਲਬ ਦਿਨ ਪਰ ਦਿਨ ਵੱਧ ਰਹੀ ਹੈ ਜਿਹਦੇ ਚ ਦੋ ਵਾਰੀ ਇੱਕ ਦੋ ਵਾਰੀ ਇਹ ਵੇਖਿਆ ਹੈ ਕਰਕੇ ਹੁਣ ਦੇ ਮੌਕੇ ਤੇ ਵੀ ਤੇ ਭਾਈ ਗੁਰਬਖਸ਼ ਸਿੰਘ ਜੀ ਦੇ ਜਿਹਨਾਂ ਨੇ ਰੱਖੀ ਹੈ ਭੁੱਖ ਹੜਤਾਲ ਜੀ ਉਸ ਮੌਕੇ ਤੇ ਵੀ ਅਸੀਂ ਇਸ ਮਤਲਬ ਫੇਸਬੁੱਕ ਨੂੰ ਪਰਖ ਕੇ ਵੇਖਿਆ ਉਹਨੇ ਬੜਾ ਵੱਡਾ ਮਤਲਬ ਫਾਇਦਾ ਕੀਤਾ ਤੇ ਹੁਣ ਗੁੰਮਰਾਹ ਕਰਨ ਵਾਲਾ ਜਿਹੜਾ ਕੰਮ ਸੀ ਉਹ ਜਾਂਦਾ ਰਿਹਾ ਇਸ ਕਰਕੇ ਹੌਸਲਾ ਛੱਡਣ ਦੀ ਲੋੜ ਨਹੀਂ ਕਿਸੇ ਵਕਤ ਵੀ ਕੁਝ ਹਾਲਾਤ ਬਣ ਸਕਦੇ ਨੇ ਹਾਂਜੀ ਜੀ ਜਿਹੜੀ ਲਹਿਰ ਅੱਜ ਉੱਠੀ ਹੈ ਜੀ ਕਈ ਲੋਕ ਮੈਂ ਉਹਨਾਂ ਦੀ ਗੱਲ ਕਰਨ ਲੱਗਾ ਜਿਹੜੇ ਬੰਦੇ ਹੌਸਲਾ ਵੀ ਛੱਡ ਜਾਂਦੇ ਨੇ ਤੇ ਇਹ ਗੱਲ ਵੀ ਕਹਿੰਦੇ ਨੇ ਉਹ ਦੋ ਚਾਰ ਬੰਦੇ ਨੇ ਖੱਪ ਪਾਉਣ ਵਾਲੇ ਜਾਂ ਇੱਕ ਦੋ ਬੰਦਾ ਰਹਿ ਗਿਆ ਕਈ ਵਾਰੀ ਨਾ ਏਦਾਂ ਉਸ ਸਮੇਂ ਵਿੱਚ ਵੀ ਆਏ ਵੀ ਚਾਰ ਕੱਤਵਾਦੀ ਰਹਿ ਗਏ ਨੇ ਬਾਕੀ ਫੜ ਲਏ ਨੇ ਹਨਾ ਏਦਾਂ ਦੇ ਜ਼ਿਕਰ ਆਉਂਦੇ ਰਹੇ ਨੇ ਜੀ ਤੇ ਮੈਂ ਉਹਨਾਂ ਵੀਰਾਂ ਨੂੰ ਉਹਨਾਂ ਭੈਣਾਂ ਨੂੰ ਉਹਨਾਂ ਸਾਡੇ ਸਤਿਕਾਰਯੋਗ ਸਾਰੇ ਸੱਜਣਾਂ ਨੂੰ ਇਹ ਦੱਸਣਾ ਚਾਹੁੰਦਾ ਹਾਂਜੀ ਕਿ ਜੇ ਅਸੀਂ ਉਸ ਸਿਸਟਮ ਦੇ ਖਿਲਾਫ਼ ਲੜਿਆ ਤੇ ਸਾਨੂੰ ਮਜ਼ਬੂਰ ਕੀਤਾ ਗਿਆ ਬਿਲਕੁਲ ਜਨਰਲ ਸਿਨਹਾ ਦੀ ਮੂਵੀ ਅੱਜ ਵੀ ਅਵੇਲੇਬਲ ਹੈ ਵੇਖ ਲਓ ਇੰਟਰਨੈਟ ਤੇ ਜਾ ਕੇ ਯੂਟਿਊਬ ਤੇ ਪਈ ਹੋਈ ਹੈ ਉਹ ਕਹਿੰਦਾ ਇੰਦਰਾ ਗਾਂਧੀ ਨੇ ਬੜੇ ਸਪੈਸ਼ਲਿਸਟ ਵੀ ਕਿਹਾ ਕਿ ਮੈਨੂੰ ਅੱਧਾ ਘੰਟਾ ਦੇ ਉਮਰ ਮਸਲੇ ਹੱਲ ਕਰ ਦੇਣੇ ਹੈ ਕੀ ਇਹਦੇ ਚ ਜੀ ਕੁਝ ਵੀ ਨਹੀਂ ਤੇ ਦੋ ਤਿੰਨ ਤਾਂ ਉਹਨਾਂ ਦੀਆਂ ਗੱਲਾਂ ਨੇ ਤੇ ਪੰਜਾਬੀ ਬੋਲਦੇ ਰੱਖ ਕੇ ਇੱਧਰ ਦੇ ਦਿਓ ਉਹਨਾਂ ਨੂੰ ਤੇ ਕਿਉਂਕਿ ਉਹਨਾਂ ਨੇ ਹਰਿਆਣੇ ਦੇ ਵਿੱਚ ਪੰਜਾਬੀ ਪੜਾਉਣੇ ਸਾਰਾ ਕੁਝ ਬੰਦ ਕਰ ਦਿੱਤਾ ਸੀ
ਜੋ ਵਿਚਾਰੇ ਆਪਣੇ ਬੰਦੇ ਵਿਰਕਦੇ ਸਨ, ਗੱਲ ਕੁਝ ਵੀ ਨਹੀਂ, ਉਹ ਕਿਹੜੇ ਪਾਕਿਸਤਾਨ ਵਿੱਚ ਚਲੇ ਜਾਣੇ, ਹਿੰਦੁਸਤਾਨ 'ਚ ਹੀ ਰਹਿਣੇ ਨੇ, ਗੱਲ ਕੁਝ ਨਹੀਂ। ਹਾਂਜੀ, ਪਾਣੀ ਦਾ ਮਸਲਾ ਤੇ ਜੇ ਉਹ ਕਹਿੰਦੇ ਨੇ ਵੀ ਤੁਸੀਂ ਜਿਸ ਢੰਗ ਨਾਲ ਅੰਤਰਰਾਸ਼ਟਰੀ ਕਾਨੂੰਨ ਹੈ ਉਹਦੇ ਮੁਤਾਬਕ ਜੋ ਅਦਾਲਤ ਕਰਦੇ ਫੈਸਲਾ ਉਹ ਮਤਲਬ ਉਹਨੂੰ ਕਰਨ ਦਿਓ, ਉਹ ਕੀ ਗਲਤ ਕੀ ਹੋ ਚ, ਉਹ ਤਾਂ ਕਹਿੰਦੇ ਨੇ ਵੀ ਤੂੰ ਨਾ ਠੋਸ ਜੀ, ਜੋ ਸਾਡਾ ਹੱਕ ਆ ਸਾਨੂੰ ਜੋ ਜਿੱਦਣ ਹੁੰਦੇ ਚ, ਕੋਈ ਏਡੀ ਵੱਡੀ ਗੱਲ ਨਹੀਂ। ਹਾਂਜੀ, ਤੇ ਤੀਜੀ ਮੰਗ ਸੀਗੀ ਕਿ ਸਿੱਖ ਇੱਕ ਵੱਖਰੀ ਕੌਮ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਪੱਥਰ ਪੂਜਣੇ ਨੇ, ਤੁਸੀਂ ਪਿੱਪਲ ਪੂਜਣੇ ਨੇ, ਤੁਸੀਂ ਗਾਈਆਂ ਦੇ ਦੁੱਧ ਦੀ ਬਜਾਏ ਉਹਨਾਂ ਦਾ ਮੁਫਤ ਪੀਣਾ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਤੇ, ਅੱਜ ਅਵੇਲੇਬਲ ਨੇ ਸਾਰੀਆਂ ਵੀਡੀਓ, ਪਰ ਤੁਸੀਂ ਇਹ ਛੱਡ ਦਿਓ ਗੱਲ ਨੂੰ ਕਿ ਤੁਸੀਂ ਬਾਕੀਆਂ ਨੂੰ ਵੀ ਲਾ ਦਿਓਗੇ, ਗੱਲ ਤਾਂ ਕੁਝ ਵੀ ਨਹੀਂ ਸੀ ਉਹਦੀ, ਗੱਲ ਦਰੁਸਤ ਸੀ। ਹਾਂਜੀ, ਜਿਵੇਂ ਮੈਨੂੰ ਜੇ ਇਸ ਕਰਕੇ ਤੂੰ ਅਟੈਕ ਕਰਨਾ ਚਾਹੁੰਦੀ ਹੈ ਤੇ ਮੈਂ ਤੈਨੂੰ ਮਸਲਾ ਕਰਦਾ, ਅਟੈਕ ਕਿਉਂ ਕਰਨਾ, ਪਰ ਮਤਲਬ ਪਿੱਛੇ ਬੇਈਮਾਨੀ ਸੀ ਸਾਰੀ ਜੀ ਜੀ। ਅੱਜ ਵੀ ਮੈਂ ਹਵਾਲਾ ਦਿਆਂਗਾ ਇੱਕ ਹੋਰ ਸ਼ਖਸੀਅਤ ਦਾ, ਹਾਂਜੀ ਅਵਤਾਰ ਸਿੰਘ ਕ੍ਰੀਮਪੁਰੀ ਦੀ ਪਾਰਲੀਮੈਂਟ ਦੀ ਸਪੀਚ ਹੈ, ਸੁਣਨ ਵਾਲੀ ਸਪੀਚ ਹੈ, ਬੜੀ ਜ਼ਬਰਦਸਤ, ਤੇ ਉਹਨੂੰ ਮੈਂ ਸ਼ੋਰਟ ਜਿਹਾ ਦਿਖਾਉਣਾ ਕਿਉਂਕਿ ਉਹ ਹੈ ਤੇ 15-16 ਮਿੰਟ ਦੀ ਹੈ। ਉਹਨਾਂ ਨੇ ਬੜਾ ਸਿੱਧਾ ਸਪਸ਼ਟ ਕਹਿੰਦਾ ਕਿ ਖੋਟ ਤੁਹਾਡੀ ਨੀਅਤ ਵਿੱਚ ਹੈ, ਤੁਸੀਂ ਚਾਹੁੰਦੇ ਨਹੀਂ ਫੈਸਲਾ ਕਰਨਾ ਜੀ, ਬਾਕੀ ਤੇ ਹੋਰ ਗੱਲ ਛੱਡੋ। ਉਹਨਾਂ ਨੇ ਵਿੱਚ ਅਕਾਲੀ ਨੂੰ ਵੀ ਰਗੜਿਆ, ਬਾਦਲ ਵੀ ਵਿੱਚ ਰਗੜਿਆ ਕਿ ਜਦੋਂ ਤੇਰਾ ਰਾਜ ਆਇਆ ਸੀ ਤੇ ਤੇਰੇ ਹੱਥ ਸੀ ਤਾਕਤ ਤੇ ਤੂੰ ਵੀ ਇਹਨਾਂ ਨੂੰ ਮਤਲਬ ਅਨਕੰਡੀਸ਼ਨਲ ਸਪੋਰਟ ਦਿੱਤੀ ਸੀ ਜੀ, ਕੋਈ ਗੱਲ ਨਹੀਂ ਸਾਨੂੰ ਕੋਈ ਕੁਛ ਨਹੀਂ ਚਾਹੀਦਾ ਜੀ, ਤੇ ਉੱਥੇ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ ਕਿ ਹੋਰ ਕੁਛ ਨਹੀਂ, ਚਲੋ ਬਾਕੀ ਤੇ ਅਦਾਲਤਾਂ ਨੇ ਫੈਸਲੇ ਕਰਨੇ, ਜਿਹੜੀ ਤੁਸੀਂ ਸਾਡੀ ਲਾਇਬ੍ਰੇਰੀ ਲੁੱਟ ਲਿਆਦੀ ਹੈ ਹਾਂਜੀ, ਉਹ ਤਾਂ ਮੋੜ ਦਿਓ ਸਾਨੂੰ, ਉੱਥੇ ਤੇ ਕਿਸੇ ਅਦਾਲਤ ਦੀ ਲੋੜ ਨਹੀਂ, ਬਿਲਕੁਲ, ਪਰ ਤੁਹਾਡੀ ਨੀਅਤ ਵਿੱਚ ਖੋਟ ਹੈ। ਹਾਂਜੀ, ਇਹਨਾਂ ਲੋਕਾਂ ਨੇ ਸਾਨੂੰ ਫੋਰਸ ਕੀਤਾ ਇਸ ਪਾਸੇ ਨੂੰ ਕਦਮ ਚੁੱਕਣ ਨੂੰ, ਸਾਨੂੰ ਜਰਨੈਲ ਸਿੰਘ ਬੜਾ ਸਪਸ਼ਟ ਕਹਿੰਦੇ ਹੁੰਦੇ ਸਨ ਕਿ ਅਸੀਂ ਖਾਲਿਸਤਾਨ ਮੰਗਦੇ ਨਹੀਂ, ਪਰ ਅਸੀਂ 1947 ਵਾਲੀ ਗਲਤੀ ਨੂੰ ਦੁਹਰਾਉਣਾ ਨਹੀਂ ਜੀ। ਸੋ ਅੱਜ ਦੇ ਦਿਨ ਤੇ ਮੈਂ ਮਤਲਬ ਇੰਨੀ ਗੱਲ ਜ਼ਰੂਰ ਆਪਣੇ ਸਰੋਤਿਆਂ ਨੂੰ ਕਹਾਂਗੇ, ਅੱਜ ਦਰਸ਼ਕਾਂ ਨੂੰ ਵੀ ਕਹਾਂਗੇ ਵੀ ਹੌਸਲਾ ਨਹੀਂ ਛੱਡਣ ਦੀ ਲੋੜ ਹੁੰਦੀ, ਕਿਸੇ ਟਾਈਮ ਵੀ ਹਾਲਾਤ ਬਣ ਸਕਦੇ ਨੇ ਹਾਂਜੀ, ਜੇ ਜਿਹੜੇ ਅੱਜ ਹਾਲਾਤ ਬਣੇ ਨੇ ਅੱਜ ਦੀ ਆਪਾਂ ਗੱਲ ਕਰ ਲਈਏ ਜੀ, ਤੇ ਮੈਂ ਕਹਿੰਦਾ ਕਿ ਅਸੀਂ ਚੰਦ ਬੰਦੇ ਨਹੀਂ ਉਸ ਸਿਸਟਮ ਦੇ ਖਿਲਾਫ਼, ਅੱਜ ਕੇਜਰੀਵਾਲ ਦੇ ਜਿੰਨੇ ਸਪੋਰਟਰ ਨੇ ਸਾਰੇ ਹਿੰਦੁਸਤਾਨੀ ਸਿਸਟਮ ਦੇ ਖਿਲਾਫ਼ ਨੇ ਜੀ, ਅੱਜ ਗਵਾਹ ਇਸ ਗੱਲ ਦੇ ਹਿੰਦੁਸਤਾਨ ਵਿੱਚ ਵੱਸਦੇ ਹਿੰਦੂ ਵੀ ਉਸ ਸਿਸਟਮ ਤੋਂ ਦੁਖੀ ਨੇ ਜੀ, ਬਹੁਤ ਸਾਲ ਪੁਰਾਣੀ ਗੱਲ ਹੈ। ਹਾਂਜੀ, ਪੰਜਾਬ ਦੇ ਖਜ਼ਾਨਾ ਮੰਤਰੀ ਡਾਕਟਰ ਕਿਵਲ ਕਿਸ਼ਨ ਹੋਣਾ ਨਾਲ ਮੈਨੂੰ ਇੱਕ ਵਾਰੀ ਮੌਕਾ ਮਿਲ ਗਿਆ, ਇੱਦਾਂ ਅਚਾਨਕ ਸਾਡੇ ਪਿੰਡ ਆਏ ਹੋਏ ਸਨ, ਅਚਾਨਕ ਮੈਂ ਵੀ ਇੱਥੋਂ ਗਿਆ ਹੋਇਆ ਸਾਂ ਜੀ, ਔਰਤ ਨੇ ਹਿੰਦੁਸਤਾਨ ਦਾ ਅਰਬਾਂ ਖਰਬਾਂ ਰੁਪਈਆਂ ਦਾ ਨੁਕਸਾਨ ਕਰ ਦਿੱਤਾ, ਹਾਂਜੀ, ਤੁਸੀਂ ਇਸ ਸਿਸਟਮ ਨੂੰ ਬਦਲਦੇ ਕਿਉਂ ਨਹੀਂ, ਹੁਣ 25-30 ਬੰਦੇ ਤੇ ਉਹਦੇ ਨਾਲ ਹੀ ਆਏ ਹੋਏ ਸਨ ਤੇ ਬਾਕੀ ਸਾਡੇ ਪਿੰਡ ਵਾਲੇ ਸਨ, ਇੱਕਦਮ ਸਾਰੇ ਚੁੱਪ ਕਰ ਗਏ ਵੀ ਇਹ ਸਵਾਲ ਕੀ ਹੋਇਆ ਤੇ ਇਹਨੇ ਨਾਂ ਕੋਈ ਨੀ ਲਿਆ, ਤੇ ਵੇਖੋ ਹੁਣ ਡਾਕਟਰ ਸਾਹਿਬ ਕੀ ਜਵਾਬ ਦਿੰਦੇ ਨੇ ਹਨਾ ਜੀ, ਤੇ ਮੈਂ ਉਹ ਜਵਾਬ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਅੱਗੋ ਇਹ ਗੱਲ ਆਖੀ ਵੀ ਮੈਂ ਇਹ ਸਵਾਲ ਇੰਦਰਾ ਗਾਂਧੀ ਦੇ ਅੱਗੇ ਰੱਖਿਆ ਸੀ, ਹਾਂਜੀ, ਤੇ ਉਹਨੇ ਮੈਂ ਪਹਿਲੇ ਸ਼ੁਰੂ ਹੱਥ ਕੀਤੀ ਕਿ ਮੈਂ ਤੇ ਗਿਆਨੀ ਗਿਆਨ ਸਿੰਘ ਤੇ ਇੰਦਰਾ ਗਾਂਧੀ ਇੱਕ ਵਾਰੀ ਤਿੰਨੇ ਜਿਹੜੇ ਬੈਠੇ ਆ ਤੇ ਮੈਂ ਉਹਨਾਂ ਨੂੰ ਆਖਿਆ ਕਿ ਅਮੈਰੀਕਨ ਸਿਸਟਮ ਨੂੰ ਅਡੋਪਟ ਕਰੀਏ ਅਸੀਂ ਨੀ ਹਨਾ ਜੀ, ਤੇ ਉਹਨੇ ਅੱਗੋਂ ਇਹ ਜਵਾਬ ਦਿੱਤਾ ਕਿ ਵੇਖ ਲਓ ਫਿਰ ਅਸੀਂ 30% ਵੋਟਾਂ ਲੈ ਕੇ ਸੱਤਾ ਵਿੱਚ ਨਹੀਂ ਆ ਸਕਣਾ, ਤੇ ਮੈਂ ਜੀ ਫਿਰ ਡਾਕਟਰ ਸਾਹਿਬ ਇਹ ਫੋਕੇ ਹੀ ਨੇ ਨਾ ਵਾਅਦੇ ਸਾਰਾ ਜੋ ਕੁਛ ਹੈਗਾ ਦੇਸ਼ ਭਗਤ ਦੀਆਂ ਗੱਲਾਂ ਤੇ ਜੇ ਉਹ ਕਿਸੇ ਨੂੰ ਤਾਂ ਕੁਰਬਾਨੀ ਕਰਨੀ ਪਏਗੀ ਨਾ ਜੇ ਦੇਸ਼ ਲਈ ਕੁਛ ਕਰਨਾ ਤੇ ਹਨਾ, ਹਾਂਜੀ ਹਾਂਜੀ, ਕਿਹਨ ਤੋਂ ਭਾਵ ਹੈਗਾ ਕਿ ਸਿਸਟਮ ਕਰਪਟ ਹੈ, ਜਿਸ ਸਿਸਟਮ ਨੂੰ ਲੈ ਕੇ ਸਾਡੇ ਮਤਲਬ ਸੁਹਿਰਦ ਲੀਡਰਾਂ ਨੇ ਉਸ ਵੇਲੇ ਕਦਮ ਚੁੱਕੇ ਸਨ ਜੀ, ਤੇ ਇਹ ਗੱਲ ਵੱਖਰੀ ਸੀ ਕਿ ਉਹਨਾਂ ਕੋਲ ਸਾਰੇ ਸਾਧਨ ਸਨ, ਉਹਨਾਂ ਨੇ ਰੋੜ ਦਿੱਤਾ ਸਾਰਾ ਕੁਛ ਉਸ ਵਕਤ, ਹਾਂਜੀ, ਪਰ ਇਹੋ ਜਿਹੀ ਕੋਈ ਗੱਲ ਨਹੀਂ, ਅੱਜ ਉਹਨਾਂ ਨੇ ਖੁਦ ਉਸ ਸਾਰੇ ਏਜੰਡੇ ਨੂੰ ਜਿਸ ਮੁੱਦਿਆਂ ਨੂੰ ਲੈ ਕੇ ਅਸੀਂ ਸਿਸਟਮ ਦੇ ਖਿਲਾਫ਼ ਆਵਾਜ਼ ਉਠਾਈ ਸੀ ਅੱਜ ਖੁਦ ਉਠਾਉਣ ਡਏ ਨੇ ਜੀ, ਸਿਸਟਮ ਸਾਰਾ ਕਰਪਟ ਹੈ, ਹੌਸਲਾ ਛੱਡਣ ਦੀ ਲੋੜ ਨਹੀਂ ਜੀ, ਜੰਗ ਅੱਜ ਵੀ ਜਾਰੀ ਹੈ, ਅਕਾਲ ਪੁਰਖ ਦੇ ਹੱਥ ਹੈ, ਵੱਡੀਆਂ ਵੱਡੀਆਂ ਤਬਦੀਲੀਆਂ ਅਸੀਂ ਵੇਖੀਆਂ ਨੇ, ਕੱਲ ਦੀਆਂ ਗੱਲਾਂ ਦੇਖੋ ਤੁਹਾਡੇ ਸਾਹਮਣੇ ਨੇ, ਹੁਣ ਦੱਸਣ ਦੀ ਲੋੜ ਨਹੀਂ, ਹਾਂਜੀ, ਇਰਾਕ ਦੀ ਲਾ ਲਓ ਹਨਾ, ਸਾਡੇ ਸਾਹਮਣੇ ਮਿਸਰ ਦੀ ਹਨਾ, ਕਿੰਨਾ ਕੁਛ ਬਦਲਿਆ ਸਾਡੇ ਸਾਹਮਣੇ, ਗਦਾਫੀ ਵਰਗੇ ਰੁਲ ਗਏ ਨੇ ਹਨਾ, ਸੋ ਹੌਸਲਾ ਛੱਡਣ ਦੀ ਲੋੜ ਨਹੀਂ ਜੀ, ਮੈਨੂੰ ਇੱਕ ਗੱਲ ਦੀ ਖੁਸ਼ੀ ਵੀ ਹੈ, ਇੱਕ ਸਰ ਇੰਗਲੈਂਡ ਤੋਂ ਇੱਕ ਬਹੁਤ ਛੋਟੀ ਜਿਹੀ ਉਮਰ ਦੇ ਨੇ, ਮੇਰੇ ਖਿਆਲ ਛੋਟੋ ਤੋਂ ਮੈਨੂੰ ਲੱਗਦਾ ਮੈਕਸੀਮਮ 20-25 ਸਾਲ ਦੀ ਸਾਡੀ ਅਗਲੀ ਪੀੜ੍ਹੀ ਜਾਗਰੂਕ ਹੋ ਚੁੱਕੀ ਹੈ, ਉਹਨੇ ਥੋੜੇ ਜਿਹੇ ਲਾਈਨਾਂ ਲਿਖੀਆਂ ਤੇ ਮੈਨੂੰ ਬੇਹੱਦ ਚੰਗੀਆਂ ਲੱਗੀਆਂ, ਮੈਂ ਉਹ ਸੰਭਾਲੀਆਂ ਨੇ ਜੀ, ਉਹ ਤੁਹਾਨੂੰ ਮੈਂ ਦੋ ਕੁ ਜ਼ਿਕਰ ਕਰਦਾ, ਆਪਣੇ ਸਾਡੇ ਉਹਨਾਂ ਵੀਰਾਂ ਦਾ ਜਿਹੜੇ ਹੌਸਲਾ ਛੱਡ ਜਾਂਦੇ ਨੇ ਕਿ ਪੱਧਰ ਕਿੱਦਾਂ ਬਣਨੀ ਹੈ, ਸਾਡੀ ਨਵੀਂ ਪੀੜ੍ਹੀ ਵੀ ਅੱਗੋਂ ਤਿਆਰ ਹੈ ਇਸ ਗੱਲ ਨੂੰ, ਉਹਨਾਂ ਨੇ ਉਹ ਲਿਖਿਆ ਬੜਾ ਸ਼ਾਨਦਾਰ, ਕਹਿੰਦੇ ਕਿ ਬੇਸ਼ੱਕ ਨਜ਼ਰ ਸਰਕਾਰੀ ਤੇ ਚੜੇ ਹੋਏ ਆ ਹਾਂਜੀ, ਪਰ ਸਮਝੀ ਨਾ ਕਿ ਡਰੇ ਹੋਏ ਆ, ਹਾਲੇ ਤੱਕ ਜਾਗਦੀ ਹੈ ਜ਼ਮੀਰ ਸਾਡੀ, ਅਸੀਂ ਉਹ ਨਹੀਂ ਜੋ ਮਰੇ ਹੋਏ ਆ ਜੀ, ਘੋੜੀਆਂ ਲਾਲਚ ਕਿਤੇ ਹੋਰ ਜਮਾਤ ਤੋਂ ਇਹ ਭਵ ਸਾਗਰ ਅਸੀਂ ਤਰੇ ਹੋਏ ਆ, ਸਾਡੇ ਸਬਰਾਂ ਦਾ ਬੰਨ ਟੁੱਟ ਚੁੱਕਾ ਹੈ, ਹੁਣ ਗੁੱਸੇ ਦੇ ਨਾਲ ਭਰੇ ਹੋਏ ਆ
ਜੀ ਇੱਕ ਤੇਰੀ ਤੇ ਚੜਨਾ ਬਸ ਬਾਕੀ ਹੈ ਫਾਸੀ ਚਰਖੜੀਆਂ ਤੇ ਅਸੀਂ ਚੜੇ ਹੋਏ ਆ ਸਾਡਾ ਸ਼ੌਕ ਹੈ ਸਾਡਾ ਸ਼ੌਕ ਹੈ ਸੱਪ ਦੀ ਸਰੀ ਪਾਉਣਾ ਖੇਣਾ ਕੌਣ ਕਹਿੰਦਾ ਕਿ ਵਖਦੇ ਫੜੇ ਹੋਏ ਆ ਜੀ ਅੱਗੇ ਲੰਮੀਆਂ ਨੇ ਲਾਈਨਾਂ ਪਰ ਚਲੋ ਮੈਂ ਇੱਥੇ ਤੱਕ ਹੀ ਦੱਸਦਾ ਕਿ ਦੇਖੋ ਅੱਜ ਵੀ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਅੱਜ ਵੀ ਹੌਸਲੇ 'ਚ ਹੈ ਬੁਲੰਦ ਨੇ ਹੌਸਲੇ ਉਹਨਾਂ ਦੇ ਜੀ ਕਿ ਉਹ ਤੰਗ ਨੇ ਉਹਨਾਂ ਦੇ ਭਾਵੇਂ ਉਹ ਬਾਹਰ ਵੀ ਆ ਚੁੱਕੇ ਨੇ ਕਿਸੇ ਪਾਸੇ ਵੀ ਪਰ ਉਸ ਸਿਸਟ ਸਿਸਟਮ ਤੋਂ ਉਸ ਇੰਡੀਅਨ ਕਰਪਟ ਸਿਸਟਮ ਤੋਂ ਜੀ ਅੱਜ ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਬਿਲਕੁਲ ਨੌਜਵਾਨ ਹੈ ਜਿਹਦੀ ਆਵਾਜ਼ ਹੈ ਤੇ ਮੈਨੂੰ ਪੜ੍ਹ ਕੇ ਬੇਹੱਦ ਖੁਸ਼ੀ ਹੋਈ ਜਿਹੜੀ ਮੈਂ ਤੁਹਾਡੀ ਲਾਈਨਾਂ ਸਾਂਝੀ ਕਿਤੇ ਹੋਰ ਵੀ ਲਗਾ ਕੇ ਪਰ ਮੈਂ ਚਲੋ ਇੰਨੀ ਇੱਕ ਕਰਦੇ ਹਾਂ ਸਾਂਝੀ ਤੁਹਾਡੇ ਨਾਲ ਕਿ ਅਗਲੀ ਸਾਡੀ ਪੀੜ੍ਹੀ ਵੀ ਜਿਹੜੀ ਇਸ ਦਰਦ ਨੂੰ ਸਮਝਦੀ ਹੈ ਤੇ ਉਹਨਾਂ ਤੱਕ ਇਹ ਗੱਲ ਪਹੁੰਚ ਚੁੱਕੀ ਹੈ ਤੇ ਗੁਰੂ ਕਿਰਪਾ ਕਰਨ ਇੱਕ ਦਿਨ ਫਤਿਹ ਜ਼ਰੂਰ ਹੋਏਗੀ ਮੈਂ ਤਾਂ ਇਸ ਚੋਣਾਂ ਨੂੰ ਇੱਥੋਂ ਇਹ ਲਾਉਣਾ ਕਿ ਸਾਡੇ ਲਈ ਇਹ ਬੇਹੱਦ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿਦਵਾਨ ਸਾਡੇ ਚਿੰਤਕ ਸਾਡੇ ਸਿੱਖੀ ਨਾਲ ਪਿਆਰ ਕਰਨ ਵਾਲੇ ਜਿੰਨੇ ਵੀ ਸਾਡੇ ਲੀਡਰ ਸਨ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹਦੇ ਤੇ ਇੱਕ ਮੋਹਰ ਲੱਗੀ ਹੈ ਫਿਰ ਦੁਬਾਰਾ ਕਿ ਅਸੀਂ ਤੁਹਾਡੇ ਸਿਸਟਮ ਨੂੰ ਰਿਜੈਕਟ ਕਰਨ ਵਾਲੇ ਇਕੱਲੇ ਨਹੀਂ ਆ ਦੇਖੋ ਜਿਸ ਸਿਸਟਮ ਬਾਰੇ ਅਸੀਂ ਲੜ ਰਹੇ ਹਾਂ ਜਿਸ ਸਿਸਟਮ ਦੇ ਕਰਪਟ ਸਿਸਟਮ ਬਾਰੇ ਲੜ ਰਹੇ ਹਾਂ ਅੱਜ ਤੁਹਾਡੇ ਹੀ ਭੈਣ ਭਰਾ ਉਸ ਸਿਸਟਮ ਦੇ ਖਿਲਾਫ ਖੜੇ ਹੋ ਗਏ ਨੇ ਮੇਰੇ ਲਈ ਤੇ ਇਹਦੀ ਇਹ ਗੱਲ ਬੜੀ ਮਾਇਨੇ ਰੱਖਦੀ ਹੈ ਕਿ ਅੱਜ ਉਹ ਸਾਰੇ ਲੋਕ ਮੈਂ ਕਹਿ ਸਕਦਾ ਮਤਲਬ ਇਹ ਗੱਲ ਮੈਨੂੰ ਕਹਿਣ ਚ ਖੁਸ਼ੀ ਹੈ ਕਿ ਅੱਜ ਉਹ ਸਾਰੇ ਖਾਲਿਸਤਾਨੀ ਨੇ ਜਿਹੜੇ ਹਿੰਦੁਸਤਾਨ ਦੇ ਭ੍ਰਿਸ਼ਟ ਸਿਸਟਮ ਦੇ ਖਿਲਾਫ ਲੜ ਰਹੇ ਨੇ ਅਸੀਂ ਦੋ ਚਾਰ ਬੰਦੇ ਨੇ ਮੇਰੇ ਵਿੱਚ ਇੰਨੀ ਬੜੀ ਵੱਡੀ ਗੱਲ ਹੈ ਬਾਕੀ ਜਿਹਨਾਂ ਉਹ ਕਰਪਟ ਲੋਕਾਂ ਨੇ ਉਸ ਸਿਸਟਮ ਨੂੰ ਆਪਣੇ ਕਬਜ਼ੇ 'ਚ ਕੀਤਾ ਹੋਇਆ ਉਹਨਾਂ ਨੂੰ ਛੱਡਣਾ ਇਹਦਾ ਸੌਖਾ ਤੇ ਨਹੀਂ ਕਿਉਂਕਿ ਉਹਨਾਂ ਨੂੰ ਜੇਲ੍ਹ ਦਿਸ ਰਹੀ ਹੈ ਸਾਹਮਣੇ ਤੇ ਇਹ ਇਤਿਹਾਸਕ ਘਟਨਾਵਾਂ ਵੀ ਨੇ ਹਾਂਜੀ ਤੇ ਏਦਾਂ ਦੀਆਂ ਮਤਲਬ ਵਰਲਡ ਵਾਈਡ ਹੋਈਆਂ ਨੇ ਕਿ ਜਦੋਂ ਇੱਧਰ ਸਿਸਟਮ ਬਦਲ ਦਿੰਦੇ ਫਿਰ ਉਹ ਜੇਲ੍ਹਾਂ 'ਚ ਧੱਕੇ ਖਾਣੇ ਪੈਂਦੇ ਨੇ ਮਰਨਾ ਵੀ ਪੈਂਦਾ ਉਹ ਛੱਡਣ ਨੂੰ ਤਾਂ ਤਿਆਰ ਨਹੀਂ ਪਰ ਇੱਕ ਗੱਲ ਦੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਖੁਸ਼ੀ ਹੈ ਕਿ ਲੋਕਾਂ ਨੇ ਉਸ ਸਿਸਟਮ ਨੂੰ ਪੂਰਨ ਤੌਰ ਤੇ ਰਿਜੈਕਟ ਕਰ ਦਿੱਤਾ ਤੇ ਵੇਖੋ ਜਿਹੜੀਆਂ ਹੁਣ ਵੋਟਾਂ ਪੰਜਾਬ 'ਚ ਪਈਆਂ ਜਿਹੜੀਆਂ ਹੁਣ ਵੋਟਾਂ ਪੈਣ ਤੋਂ ਬਾਅਦ ਮਿਲ ਰਹੀਆਂ ਨੇ ਉਹ ਹੈਰਾਨੀਜਨਕ ਨੇ ਮੇਰੇ ਆਪਣੇ ਭਰਾ ਨੇ ਦੱਸਿਆ ਮੰਡੀ 'ਚ ਮੈਂ ਗਿਆ ਤੇ ਉੱਥੇ ਕਿਤੇ ਗੱਲ ਕਰਦੇ ਨੇ ਕਿ ਸਾਡੇ ਤੇ ਸਾਰੇ ਪਿੰਡ ਨੇ ਹੀ ਵੋਟਾਂ ਪਾਤੀਆਂ ਨੇ ਮਤਲਬ ਆਪ ਨੂੰ ਕੁਝ ਵੀ ਬੰਦੇ ਕਿਤੇ 100 ਖੰਡ ਵੋਟ ਭਾਵੇਂ ਨਿਕਲੇ ਇੱਥੇ ਆਮ ਸਧਾਰਨ ਬੰਦੇ 'ਚ ਬਹਿ ਕੇ ਉੱਥੇ ਮੰਡੀ 'ਚ ਗੱਲਾਂ ਕਰਦੇ ਨੇ ਤੇ ਮੈਨੂੰ ਇਸ ਗੱਲ ਦਾ ਮਤਲਬ ਨਹੀਂ ਕਿ ਆਪ ਆਏਗੀ ਮੈਨੂੰ ਇਸ ਗੱਲ ਦਾ ਮਤਲਬ ਹੈ ਕਿ ਕੁਛ ਨਾ ਇੱਕ ਮੈਂ ਇੱਥੇ ਗੱਲ ਕਰਨੀ ਚਾਹਾਂਗਾ ਕਿ ਸਾਡੀ ਵੀ ਇੱਕ ਕਮੀ ਰਹੀ ਹੈ ਹਾਂਜੀ ਅਸੀਂ ਉਹ ਸਿਸਟਮ ਬਾਰੇ ਕੰਪਲੀਟ ਲੋਕਾਂ ਨੂੰ ਸਮਝਾ ਨਹੀਂ ਸਕੇ ਇਹ ਸਾਡੀ ਕਮੀ ਰਹੀ ਹੈ ਖਾਲਿਸਤਾਨ ਬਣੇਗਾ ਤੇ ਕਿਸ ਖਾਲਿਸਤਾਨ ਦੀ ਗੱਲ ਕਰਦੇ ਕਿੱਦਾਂ ਦਾ ਉੱਥੇ ਸਿਸਟਮ ਹੋਏਗਾ ਤਰਤੀਬ ਲੋਕਾਂ ਤੱਕ ਪਹੁੰਚਦੀ ਲੋਕਾਂ ਨੂੰ ਪਤਾ ਲੱਗਦਾ ਹਨਾ ਜੀ ਪਰ ਉਹ ਹੁਣ ਮੈਨੂੰ ਆਪਣੀ ਗੱਲ ਯਾਦ ਹੈ ਕਿ ਜਦੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਚੱਲਦੀ ਹੁੰਦੀ ਸੀ ਨਾ ਤੇ ਮੈਂ ਉਹਨਾਂ ਦਿਨਾਂ 'ਚ ਸਿਰ ਦੇ ਵਾਲ ਖੋਣੇ ਤੇ ਯਾਰ ਦੱਸੋ ਤਾਂ ਸਹੀ ਵੀ ਅਨੰਦਪੁਰ ਸਾਹਿਬ ਦੇ ਮਤੇ ਕਿਸੇ ਵੀ ਅਖਬਾਰ ਨੇ ਛਾਪਿਆ ਨਹੀਂ ਬਸ ਉਹੀ ਗੱਲ ਤੇ ਰੋਜ਼ਾਨਾ ਬਹਿਸ ਅਖਬਾਰਾਂ 'ਚ ਆਉਂਦੀ ਰਹੀ ਆ ਜੀ ਬਸ ਇਹ ਖਾਲਿਸਤਾਨ ਮੰਗਦੇ ਨੇ ਉਹਨੂੰ ਇੰਨਾ ਕੁ ਬਦਨਾਮ ਕਰ ਦਿੱਤਾ ਅਨੰਦਪੁਰ ਦੇ ਮਤੇ ਨੂੰ ਪਰ ਕਿਸੇ ਵੀ ਬੰਦੇ ਨੇ ਉਹਨੂੰ ਛਾਪ ਨੇ ਜੇਕਰ ਅੱਜ ਫੇਸਬੁੱਕ ਹੁੰਦੀ ਜਾਂ ਇਹੋ ਜਿਹਾ ਕੋਈ ਸਾਧਨ ਆਪਣੇ ਕੋਲ ਹੁੰਦਾ ਤੇ ਲੋਕਾਂ ਨੂੰ ਦੱਸਦੇ ਆਹ ਜੇ ਆਹ ਮੰਗ ਰਹੇ ਆ ਦੱਸੋ ਇਹਦੇ 'ਚ ਕੀ ਗੱਲ ਹੈ ਲੋਕਾਂ ਤੱਕ ਪਹੁੰਚਦਾ ਤਾਂ ਸਹੀ ਨਾ ਜੀ ਤੇ ਉਹ ਪਹੁੰਚਿਆ ਹੀ ਨਹੀਂ ਲੋਕਾਂ ਤੱਕ ਤੇ ਜਿਹਨਾਂ ਤੱਕ ਪਹੁੰਚਿਆ ਫਿਰ ਉਹਨਾਂ ਨੇ ਤੁਹਾਨੂੰ ਪਤਾ ਹੀ ਜੋ ਕੁਛ ਫਿਰ ਕੀਤਾ ਫਿਰ ਅਗਲਿਆਂ ਨੇ ਆਪਣਾ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਹਾਂਜੀ ਤੇ ਬਾਕੀ ਦੇਖੋ ਸਮਾਂ ਦੱਸੇਗਾ ਹਲੇ ਹੁਣ ਕਿੱਦਾਂ ਬਣਦਾ ਚੋਣਾਂ ਦਾ ਹਲੇ ਜੀ ਬਿਲਕੁਲ ਬਿਲਕੁਲ ਵੀਰ ਜੀ ਤੇ ਵੀਰ ਜੀ ਐਕਚੁਲੀ ਸਾਡਾ ਵਕਤ ਹੁਣ ਸਮਾਪਤੀ ਵੱਲ ਜਾ ਰਿਹਾ ਸਾਡੇ ਕੋਲ ਹੋਰ ਕੁਐਸਚਨ ਨੇ ਪਰ ਅਸੀਂ ਇਹ ਕੁਐਸਚਨ ਅਗਲੀ ਵਾਰ ਤੁਹਾਨੂੰ ਪੁੱਛਾਂਗੇ ਪਰ ਅੱਜ ਤੁਹਾਡੇ ਕੋਲ ਅਸੀਂ ਇੱਥੇ ਇਜਾਜ਼ਤ ਲੈਂਦੇ ਹਾਂ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਧੰਨਵਾਦ ਸਮਾਂ ਦੇਣ ਲਈ ਜੀ ਸ਼ੁਕਰੀਆ ਵੀਰ ਜੀ ਤੇ ਵਿਊਅਰਸ ਇੱਥੇ ਅਸੀਂ ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ ਕੱਲ ਨੂੰ ਮਿਲਾਂਗੇ ਸੇਮ ਟਾਈਮ ਸੇਮ ਸ਼ੋਅ ਦੇ ਉੱਤੇ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ